ਸੋ ਹਾਂਜੀ ਦੋਸਤੋ, ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ 26 ਇਹੋ ਜਿਹੀਆਂ ਕੰਟਰੀਆਂ ਕਿਹੜੀਆਂ ਨੇ ਜਿੱਥੇ ਬਿਨਾਂ ਵੀਜ਼ੇ ਤੋਂ ਜਿਹੜਾ ਕਿ ਜਾਇਆ ਜਾ ਸਕਦਾ ਹੈਗਾ। ਅਤੇ ਵੀਡੀਓ ਦੇ ਵਿੱਚ ਬਣੇ ਰਹੋ ਜੀ, ਚੈਨਲ 'ਤੇ ਨਏ ਤਾਂ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ। ਸੋ ਆਪਾਂ ਇਸ ਵੀਡੀਓ ਨੂੰ ਸਟਾਰਟ ਕਰਦੇ ਹਾਂ ਜੀ। ਸੋ ਦੋਸਤੋ, ਇਸ ਵੀਡੀਓ ਦੇ ਵਿੱਚ ਆਪਾਂ 26 ਕੰਟਰੀਜ਼ ਬਾਰੇ ਦੇਖਾਂਗੇ ਜਿੱਥੇ ਬਿਨਾਂ ਵੀਜ਼ੇ ਤੋਂ ਜਿਹੜਾ ਕਿ ਤੁਸੀਂ ਜਾ ਸਕਦੇ ਹੋ, ਠੀਕ ਹੈ ਜੀ। ਸੋ ਆ ਤੁਸੀਂ ਤੁਹਾਡੇ ਨਾਲ ਮੈਂ ਸ਼ੇਅਰ ਕਰਦਾ ਹੈਗਾ। ਸੋ ਵੀਜ਼ਾ ਫਰੀ ਕੰਟਰੀਜ਼ ਫਾਰ ਕੈਨੇਡੀਅਨ PR। ਸੋ ਦੋਸਤੋ, ਟਵਿਸਟ ਹੈ ਇਹਦੇ ਵਿੱਚ, ਇੱਕ ਉਸ ਚੀਜ਼ ਨੂੰ ਜ਼ਰੂਰ ਸਮਝ ਲੈਣਾ, ਸਾਰਿਆਂ ਦੇ ਲਈ ਨਹੀਂ ਹੈਗਾ। ਇਹ ਹੈਗਾ ਜੀ ਪਰਮਾਨੈਂਟ ਰੈਜੀਡੈਂਸੀ, ਜਿਹਨਾਂ ਕੋਲ PR ਹੈ ਕੈਨੇਡਾ ਦੀ, ਸੋ ਉਹਨਾਂ ਲਈ ਇਹ ਕੰਟਰੀਜ਼ ਨੇ। ਸੋ ਬਾਕੀ ਵੀਡੀਓ ਦੇਖਣ ਤੋਂ ਪਹਿਲਾਂ ਇਸ ਚੀਜ਼ ਨੂੰ ਜ਼ਰੂਰ ਧਿਆਨ ਦੇ ਵਿੱਚ ਰੱਖੋ। ਸੋ ਅਸੀਂ ਕਿਸੇ ਨੂੰ ਕਿਸੇ ਧੋਖੇ ਦੇ ਵਿੱਚ ਨਹੀਂ ਰੱਖਣਾ ਚਾਹੁੰਦੇ। ਸੋ ਇਸ ਚੀਜ਼ ਬਾਰੇ ਤੁਹਾਨੂੰ ਦੱਸ ਦੇਣਾ ਚਾਹੁੰਦੇ, ਸੋ ਉਹਨਾਂ ਲਈ ਨੇ ਜਿਹਨਾਂ ਕੋਲ ਕੈਨੇਡਾ ਦੀ PR ਹੈ, ਠੀਕ ਹੈ ਜੀ। ਸੋ ਅੱਗੇ ਤੁਸੀਂ ਦੇਖ ਸਕਦੇ ਹੋ। ਸੋ ਇਹ ਫੁੱਲ ਲਿਸਟ ਜਿਹੜੀ ਕਿ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗਾ ਇਸ ਦੇ ਵਿੱਚ। ਸੋ ਇਹਦੇ ਵਿੱਚ ਆਪਣੇ ਕੋਲ ਸਭ ਤੋਂ ਪਹਿਲਾਂ ਡੱਚ ਆ ਜਾਂਦਾ, ਕਾਰਬਨ ਟੈਰੀਟਰੀਜ਼, ਐਨਗੋਲੀਆ, PR ਹੋਲਡਰ ਕੈਨ ਐਂਟਰ ਇੰਕਲੂਡ ਵਿਦਆਊਟ ਵੀਜ਼ਾ, ਔਰ ਬਹਾਮਾਸ, ਲਾਈਸ, ਆਹ ਬਾਕੀ ਲਿਸਟ ਹੈਗੀ ਹੈ, ਇਹ ਨਾਮ ਜਿਹੜੇ ਕਿ ਤੁਸੀਂ ਤੁਹਾਡੇ ਸਾਹਮਣੇ ਆ ਰਹੇ ਹੈ। ਸੋ ਇਹ ਆਪਣੇ ਕੋਲ 26 ਇਹੋ ਜਿਹੀਆਂ ਕੰਟਰੀਆਂ ਨੇ, ਜਿਵੇਂ ਮੈਕਸੀਕੋ ਹੋ ਗਿਆ, ਪਨਾਮਾ ਹੈ, ਪੀਰੂ ਹੈ, ਔਰ ਨੈਸ਼ਨਲ ਆਫ ਚਾਈਨਾ ਔਰ ਇੰਡੀਆ ਓਨਲੀ। ਪੀਰੂ ਦੇ ਵਿੱਚ ਜਿਹੜੇ ਕਿ ਕੈਨੇਡਾ ਦੇ ਵਿੱਚ PR ਲੋਕ ਹੈ, ਔਰ ਉਹ ਚਾਈਨਾ ਤੋਂ ਨੇ, ਇੰਡੀਆ ਤੋਂ ਨੇ, ਪੀਰੂ ਦੇ ਵਿੱਚ ਉਹੀ ਲੋਕ ਜਾ ਸਕਦੇ ਆ, ਠੀਕ ਹੈ ਜੀ। ਔਰ ਕਤਰ ਇਸ ਦੇ ਵਿੱਚ, ਸੈਂਟ ਪੈਰੀ ਹੈਗਾ, ਸਿੰਗਾਪੁਰ ਹੈਗਾ, ਸਾਊਥ ਕੋਰੀਆ, ਤਾਈਵਾਨ, ਤੁਰਕਿਸ ਐਂਡ ਸ਼ਿਕੋਕਸ ਆਈਲੈਂਡ। ਸੋ ਇਹਨਾਂ ਦੇ ਵਿੱਚ ਜਿਹੜਾ ਕਿ ਤੁਸੀਂ ਬਿਨਾਂ ਵੀਜ਼ਾ ਦੇ ਜਾ ਸਕਦੇ ਹੋ। ਜਿਵੇਂ ਆ ਤੁਸੀਂ ਦੇਖ ਸਕਦੇ ਹੋ, ਇਹ PR ਨੇ ਕੈਨੇਡਾ ਦੇ। ਸੋ ਇਸ ਤਰ੍ਹਾਂ ਦੇ ਆ, ਇੱਕ ਕਾਰਡ ਜਿਹੜਾ ਕਿ ਬਣਦਾ, ਪਰਮਾਨੈਂਟ ਰੈਜੀਡੈਂਸੀ ਕਾਰਡ ਹੈ, ਠੀਕ ਹੈ ਜੀ। ਸੋ ਇਹਨਾਂ ਕੰਟਰੀ ਦੇ ਵਿੱਚ ਤੁਸੀਂ ਬਿਨਾਂ ਵੀਜ਼ਾ ਤੋਂ ਜਾ ਸਕਦੇ ਹੋ ਅਗਰ ਤੁਹਾਡੇ ਕੋਲ ਕੈਨੇਡਾ ਦੀ PR ਹੈਗੀ ਹੈ, ਠੀਕ ਹੈ ਜੀ। ਸੋ ਇਹ ਵੀਡੀਓ ਸੀਗੀ, ਬਾਕੀ ਅਗਰ ਤੁਹਾਨੂੰ ਹੋਰ ਜ਼ਿਆਦਾ ਇਸ ਰਾਏ ਡਿਟੇਲ ਚਾਹੀਦੀ ਹੈਗੀ ਹੈ, ਕਮੈਂਟ ਬਾਕਸ ਵਿੱਚ ਕਮੈਂਟ ਕਰ ਦਿਓ ਜੀ। ਤੁਹਾਨੂੰ ਅਸੀਂ ਫੁੱਲ ਇਨਫੋਰਮੇਸ਼ਨ ਹੋਰ ਵੀ ਵਧੀਆ ਤਰੀਕੇ ਨਾਲ ਪ੍ਰੋਵਾਈਡ ਕਰਵਾਵਾਂਗੇ, ਹੈਲਪ ਕਰਾਂਗੇ ਜਿਸ ਤਰ੍ਹਾਂ ਵੀ ਕਿਸੇ ਦੀ ਹੋ ਸਕਦੀ ਹੈ। ਬਾਕੀ ਆਇਲਸ ਕਰ ਰਹੇ ਹੋ, ਕੈਨੇਡਾ ਜਾਣਾ ਚਾਹੁੰਦੇ ਹੋ ਜਾਂ ਆਸਟ੍ਰੇਲੀਆ ਜਾਣਾ ਚਾਹੁੰਦੇ ਹੋ, ਸਭ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਕੱਲ੍ਹ ਵੀ ਹੈਲਪਫੁੱਲ ਮਟੀਰੀਅਲ ਅਪਲੋਡ ਕਰਦੇ ਹਾਂ, ਕਿਸੇ ਵੀ ਤਰ੍ਹਾਂ ਦਾ ਕੋਈ ਤੁਹਾਡਾ ਡਾਊਟ ਹੈਗਾ ਕਮੈਂਟ ਬਾਕਸ ਤੁਹਾਡੇ ਲਈ ਕਮੈਂਟ ਕਰ ਦਿਓ, ਰਿਪਲਾਈ ਜ਼ਰੂਰ ਕਰਾਂਗੇ ਜੀ, ਠੀਕ ਹੈ ਜੀ। ਥੈਂਕ ਯੂ ਜੀ, ਟੇਕ ਕੇਅਰ ਜੀ।